ओके जी, टुडे आपां लाइव आ विसाखी मेला ब्रिस्बेन। रौनकां लगी हुई पूरे पंजाब की याद आ रही है जी। आओ आपां गलबात करते हैं साडे होस्ट सतविंदर टीनू भाजी, जो तुहानूं मेले के दर्शन कराउणगे होर डिटेल। आओ जी गलबात करते हैं टीनू भाजी। सत श्री अकाल, स्वागत है सारे दर्शकों का टीवी एशिया से। गल मेलिया की चलती है, जिते पंजाबियों का नाम आता है तो मेले उत्थे ही शुरू हो जाते हैं। जोड़े मेले ने चाहे वह खेड़ मेले हो, अज विसाखी का मेला जो कि ब्रिस्बेन के शहर ब्रिस्बेन के सबब सैंडगेट के मनाया जा रहा है पंजाबी कल्चर एसोसीएशन वालों। अज ये मेलिया का पंजाबियों के बिच एक बखरा रुतबा है, तो बखरी गलबात है। तो अच्छे मेले मेले मेला मेलिया का गुजारा दे रहा है। जो कि प्रबंधकी गलबात करते हैं, जानते हैं अमरिंदर सिंह लाली गिल जी, जो कि प्रेजिडेंट है पंजाबी कल्चर एसोसीएशन के। अज का जो ये मेला हो रहा, चंगिया सारे पास रौनक लगिया ने, तो ये कुछ साढ़े दर्शकों कदों तो मना रहे थे, किदा की है, तो अज का एजेंडा की। देखो जी, जो विसाखी मेला मना है तो टाइम मुताबिक अपनी कम्यूनिटी ने उसे ही मनाया वा। चलो कहेंगे कि उस टाइम के उस कि बाकी मेला थोड़े तुम सारे ने आ के मेला बना, मेला मिलिया का सारे आप राजनीति है जी, साडा कोई स्पैशल नहीं है। सिर्फ एक रेस किया पर जो चार चंद लगे तुम सब लगे, बच्चों ने लगे, बाकी क्या आता है सारे इंडिया का चेता आ गया। सारे अमृतसर तो अमृतसर की जी है नाम दिता जी। जी जिमें कि इन्होंने दसिया कि विसाखी का जो त्यौहार है वो सिर्फ पंजाब तक सीमित नहीं, जिथे जिथे भी खालसा है उत्थे विसाखी का त्यौहार मनाया जाता है। उसके पिछे जो है 13 अप्रैल 1699 जो साहिब श्री गुरु गोबिंद सिंह जी ने खालसे का जन्म दिता सी, खालसे नूं एक बकरी पहचान दिती सी, बकरी रूप दिते सी। ते अज मेले के आप गल करते प्रबंधक टीम को, मैं 2 मिनट से वापस आना। साढ़े को वी हैव इट्स अ स्पैशल डे, वी गॉट अ स्पैशल गैस कौंसलर सैंडी लैंडर फ्रॉम ब्रैकनरिज बॉर्ड। Yes, I remember his office. Is it a lovely place right the waterfront? Lucky man. Yeah. So, well, first of all, Sat Sri Akal. Yeah, lovely to be here today. Community neighbours and Australians first, by not being able to celebrate last year with the global pandemic, but I know the Sikh community helped out many communities last year, particularly, as I was saying earlier, down in Victoria and the bushfires and so forth that we're on, and in Queensland as well. So on behalf of the Morrison government, it's great to be here today and making your contribution to Council of Land. It was the Honourable Member for Petrie. We have Councillor Sandy
They live from Reykjavik. Hello. Hello. It's lovely to be here. I'm representing the Lulu in Shuna today. Richmond City Council is again supporting this festival and very, very happy and proud to do so. It's just so wonderful for all of our community to come together on these occasions, and we thank you very much to the organisers for making it happen this year. Thanks very much. That's great. Any message for the community? Come out and enjoy and celebrate. It's wonderful to all be back together again. So have a wonderful day. That's great. Thank you very much. Thank you for talking to me. Thank you. Hey, Mona, ਇੱਥੇ ਛੱਡਿਆ ਸੀ ਸੌਰੀ ਆਪਾਂ ਉੱਧਰ ਚਲੇ ਗਏ ਸੀ ਗੈਸਟ ਦੇ ਕੋਲ ਅਤੇ ਸਾਡੇ ਕੋਲ ਆਪਣੇ ਐਸੋਸੀਏਸ਼ਨ ਦੇ ਸੈਕਟਰੀ ਸਾਹਿਬ ਜੋ ਕਿ ਬੈਕਬੋਨ ਵੀ ਮੈਂ ਕਹਿ ਸਕਦਾ ਪੰਜਾਬੀ ਕਲਚਰ ਐਸੋਸੀਏਸ਼ਨ ਦੇ ਅਤੇ ਥੋੜ੍ਹੇ ਦਿਨ ਪਹਿਲਾਂ ਟੀ ਵੀ ਏਸ਼ੀਆ 'ਤੇ ਆਪਾਂ ਇਹਨਾਂ ਨੂੰ ਲਾਈਵ ਵੀ ਸੁਣਿਆ ਸੀ ਅਤੇ ਸਰਦਾਰ ਪਰਮਿੰਦਰ ਸਿੰਘ ਜੀ ਜਿਨ੍ਹਾਂ ਨੂੰ ਆਪਾਂ ਮਾਸਟਰ ਜੀ ਵੀ ਕਹਿੰਦੇ ਹਾਂ ਮੈਂ ਉਸ ਦਿਨ ਵੀ ਦੱਸਿਆ ਕਿ ਮਾਸਟਰ ਜੀ ਆਪਾਂ ਇਹਨਾਂ ਨੂੰ ਕਿਉਂ ਕਹਿੰਦੇ ਹਾਂ ਮੈਥ ਅਤੇ ਫਿਜਿਕਸ ਦੇ ਟੀਚਰ ਨੇ ਅਤੇ ਬਹੁਤ ਹੀ ਵਧੀਆ ਇਨਸਾਨ ਨੇ ਸਭ ਤੋਂ ਵੱਡੀ ਸਤਿ ਸ਼੍ਰੀ ਅਕਾਲ ਸਰ ਜੀ ਬਹੁਤ ਬਹੁਤ ਧੰਨਵਾਦ ਆਪਣੇ ਟੀਮ ਜੀ ਤੁਹਾਡਾ ਇੰਨੇ ਆਪਣੇ ਵਧੀਆ ਸ਼ਬਦ ਮੇਰੇ ਬਾਰੇ ਬੋਲਣ ਵਾਸਤੇ ਅਤੇ ਟੀ ਵੀ ਏਸ਼ੀਆ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਤਿ ਸ਼੍ਰੀ ਅਕਾਲ ਸਰ ਸਰ ਜੀ ਅੱਜ ਦੱਸਿਆ ਪ੍ਰਧਾਨ ਸਾਹਿਬ ਨਾਲ ਪਹਿਲਾਂ ਗੱਲ ਹੋਈ ਉਹਨਾਂ ਨੇ ਦੱਸਿਆ ਕਿ ਕਿਵੇਂ ਅਤੇ ਵਿਸਾਖੀ ਦੇ ਸੰਬੰਧ ਵਿੱਚ ਕੋਈ ਸਾਡੇ ਸਰੋਤਿਆਂ ਨੂੰ ਕੋਈ ਸਾਡੇ ਦਰਸ਼ਕਾਂ ਨੂੰ ਪੰਜਾਬੀ ਕਮਿਊਨਿਟੀ ਨੂੰ ਪੂਰੀ ਲੋਕਾਈ ਨੂੰ ਕੋਈ ਸੁਨੇਹਾ ਸਭ ਤੋਂ ਪਹਿਲਾਂ ਪੂਰੇ ਆਪਣੇ ਸਿੱਖ ਭਾਈਚਾਰੇ ਅਤੇ ਬਾਕੀ ਸਾਰੇ ਜਿੰਨੇ ਵੀ ਆਪਣੇ ਪੰਜਾਬੀ ਹਨ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ ਅਤੇ ਇਹੋ ਹੀ ਹੈ ਕਿ ਜਿੱਥੇ ਵੀ ਹੋ ਤੁਸੀਂ ਜਿਹੜੀ ਜਗ੍ਹਾ ਵੀ ਹੋ ਆਪਣੇ ਦਿਨ ਰਾਤ ਤਰੱਕੀ ਕਰਦੇ ਰਹੋ ਅਤੇ ਆਪਣੇ ਜੋ ਸਿੱਖ ਧਰਮ ਦੇ ਜਿਹੜੇ ਅਸੂਲ ਹਨ ਉਹਨਾਂ ਦੀ ਹਮੇਸ਼ਾ ਪਾਲਣਾ ਕਰੋ ਅਤੇ ਜਿਹੜਾ ਸਿੱਖ ਆਪਣੀ ਕੌਮ ਹੈ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਆਪਾਂ ਅਮਰੀਕਾ ਵਿੱਚ ਗਏ ਹਾਂ ਬ੍ਰਿਟੇਨ 'ਚ ਗਏ ਹਾਂ ਕਨੇਡਾ 'ਚ ਗਏ ਹਾਂ ਉੱਥੇ ਸਾਰੇ ਜਿਹੜੇ ਜਿੰਨੇ ਵੀ ਆਪਣੇ ਉਹ ਆਪਣੇ ਜਿੰਨੇ ਵੀ ਸਿੱਖ ਭਾਈਚਾਰਾ ਉਹਦੀ ਬੜੀ ਪ੍ਰੀਤ ਕਰਦੇ ਹਨ ਚਾਹੇ ਉਹ ਕੋਵਿਡ ਹੋਵੇ ਚਾਹੇ ਕੋਈ ਖੜਾ ਹੋਵੇ ਕੁਦਰਤੀ ਆਫਤਾ ਹੋਵੇ ਸਿੱਖ ਭਾਈਚਾਰਾ ਉੱਥੇ ਸਭ ਤੋਂ ਪਹਿਲਾਂ ਫੈਸਲਾ ਦੇਣ ਹੁੰਦਾ ਹੈ ਚਾਹੇ ਕਿਸੇ ਮਜ਼ਲੂਮ ਲਈ ਖੜਾ ਹੋਣਾ ਹੋਵੇ ਚਾਹੇ ਗਰੀਬ ਲਈ ਚਾਹੇ ਕੁਦਰਤੀ ਆਫਤ ਲਈ ਸਿੱਖ ਭਾਈਚਾਰਾ ਹਮੇਸ਼ਾ ਉੱਥੇ ਖੜਾ ਹੁੰਦਾ ਹੈ ਅਤੇ ਆਪਣੇ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਹੀ ਜਿਹੜਾ ਹੈ ਸਿੱਖ ਕੌਮ ਦਾ ਨਾਮ ਜਿਹੜਾ ਹੈ ਉੱਚਾ ਕਰਦੇ ਹਾਂ ਸਿੱਖ ਇੱਕ ਉਹ ਪਹਿਚਾਣ ਹੈ ਜਿਹਦੇ 'ਤੇ ਕਦੇ ਭਾਰਤ ਦੇਸ਼ ਨੂੰ ਜੋ ਦੇਣ ਹੈ ਉਹ ਕੋਈ ਵੀ ਸਿੱਖ ਧਰਮ ਦੇ ਦੇਣਾ ਨਹੀਂ ਦੇ ਸਕਦਾ ਕਿਉਂਕਿ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜ਼ਾਬਰ ਆਇਆ ਹੋਏ ਸਿੱਖਾਂ ਨੇ ਆਪਣੀ ਜਿਹੜੀ ਛਾਤੀ ਆ ਹਮੇਸ਼ਾ ਮੂਹਰੇ ਰੱਖੀ ਹੈ ਉਹਨਾਂ ਨੇ ਕਿਹਾ ਹੈ ਕਿ ਜੇ ਭਾਰਤ ਦੇ ਕਿਸੇ ਬਛਿੰਦੇ ਦੇ ਉੱਤੇ ਗੋਲੀ ਵੱਜੇਗੀ ਸਭ ਤੋਂ ਪਹਿਲਾਂ ਸਿੱਖ ਦੀ ਛਾਤੀ ਦੇ ਵਿੱਚੋਂ ਹੋ ਕੇ ਗੁਜ਼ਰੇਗੀ ਸਲਾਮ ਹੈ ਟੀ ਵੀ ਏਸ਼ੀਆ ਸਿੱਖ ਪੰਥ ਨੂੰ ਖਾਲਸਾ ਪੰਥ ਨੂੰ ਸਲਾਮ ਕਰਦਾ ਮੈਂ ਗਿੱਲ ਸਾਹਿਬ ਤੋਂ ਜਾਣਨਾ ਚਾਹੁੰਦਾ ਕਿਉਂਕਿ ਜੇ ਗਿੱਲ ਸਾਹਿਬ ਦੀ ਗੱਲ ਆਉਂਦੀ ਹੈ ਔਰ ਗੱਲ ਕਬੱਡੀ ਦੀ ਨਾ ਹੋਏ ਤਾਂ ਗੱਲ ਹਾਸੋ ਹੀਣੀ ਹੈ ਕਿਉਂਕਿ ਜਿੱਥੇ ਗਿੱਲ ਸਾਹਿਬ ਦਾ ਨਾਮ ਆ ਗਿਆ ਤਾਂ ਕਬੱਡੀ ਆਪਣੇ ਆਪ ਹੀ ਹੈ ਸਰ ਜੀ ਇੱਥੇ ਕੁਛ ਕਬੱਡੀ ਬਾਰੇ ਵੀ ਆ ਜੀ ਅੱਜ ਹਾਂਜੀ ਹਾਂਜੀ ਬਿਲਕੁਲ ਜੀ ਸਾਡੀ ਜੀ ਬਹੁਤ ਹੀ ਵੱਡੀ ਗੱਲ ਕਿ ਬੱਚਿਆਂ ਦਾ ਵੀ ਕਬੱਡੀ ਦਾ ਸ਼ੋਅ ਮੈਚ ਅਤੇ ਸਰ ਜੀ ਕੋਈ ਸੁਨੇਹਾ ਕਮਿਊਨਿਟੀ ਨੂੰ ਜੀ ਚੱਲ ਚੱਲੀਏ ਚੜ੍ਹਕ ਦੇ ਮੇਲੇ ਦੇ ਮੁੰਡਾ ਤੇਰਾ ਮੈਂ ਚੱਕ ਲੂ ਮੈਂ ਵਿਸਾਖੀ ਦਾ ਜਿਹੜਾ ਤੁਹਾਡਾ ਸਾਡਾ ਜਿਹੜਾ ਵਿਸਾਖੀ ਨਾਲ ਜਿਹੜਾ ਸਾਡਾ ਸੰਬੰਧ ਹੈ ਸਦੀਆਂ ਤੋਂ ਪੁਰਾਣੇ ਟਾਈਮ ਦੇ ਉੱਤੇ ਆਉਂਦੇ ਨੇ ਚਲੋ ਸਾਰੇ ਦਾਣਾ ਪੱਕਾ ਸਾਂਭ ਕੇ ਵਿਸਾਖੀ ਮੇਲੇ ਜਾਂਦੇ ਨੇ ਖੁਸ਼ੀ ਦਾ ਮਾਹੌਲ ਹੁੰਦਾ ਕਿ ਸਿਆਲ ਦੇ ਵਿੱਚ ਸਿਆਲ ਕਣਕ ਬੀਜੀ ਨੂੰ 6 ਮਹੀਨੇ ਹੋ ਜਾਂਦੇ ਸੀ ਅਤੇ ਸਿਆਲ 'ਚ ਘਰ ਬੈਠ ਕੇ ਸਾਰਾ ਰਾਸ਼ਨ ਪਾਣੀ ਖਾਈਦਾ ਸੀ ਜਦੋਂ ਵਿਸਾਖੀ ਹੁੰਦੀ ਅਤੇ ਸਾਡੇ ਸਾਰਿਆਂ ਦੇ ਉੱਤੇ ਬੁਖਾਰ ਆ ਜਾਂਦੀ ਸੀ ਕਣਕ ਦੇ ਖੇਤੀ ਦੀ ਹੀ ਚਾਹੇ ਉਹ ਕਿਸੇ ਵੀ ਕਿੱਤੇ ਨਾਲ ਜੁੜਿਆ ਹੋਵੇ ਮਜ਼ਦੂਰ ਭਾਈਚਾਰਾ ਹੋਵੇ ਚਾਹੇ ਕਿਸਾਨੀ ਭਾਈਚਾਰਾ ਹੋਵੇ ਚਾਹੇ ਵਪਾਰੀ ਹੋਵੇ ਕੋਈ ਵੀ ਹੋਵੇ ਅਤੇ ਵਿਸਾਖੀ ਦਾ ਮੇਲਾ ਤਾਂ ਧੂਮ ਧਾਮ ਨਾਲ ਮਨਾਉਂਦੇ ਸੀ ਪਹਿਲਾਂ ਹੀ ਸਾਡੇ ਫਿਰ ਗੁਰੂ ਸਿੰਘ ਜੀ ਦਾ ਜਿਹੜਾ ਸਾਡੇ ਸ਼ਹਿਰ ਗੁਰੂ ਗੋਬਿੰਦ ਸਿੰਘ ਜੀ ਨੇ 13 ਅਪ੍ਰੈਲ 1699 ਈਸਵੀ ਵਿੱਚ ਜਦੋਂ ਸਿੰਘ ਸਾਜੇ ਸੀ ਖਾਲਸਾ ਸਾਜਿਆ ਅਤੇ ਸਾਡੀ ਹੋਰ ਵੀ ਮਹੱਤਵਪੂਰਨ ਹੋਇਆ ਜੀ
ਬਾਕੀ ਗੱਲ ਕਰੀਏ ਵਿਸਾਖੀ ਦੀ ਤੇ ਇਹਦੇ ਵਿੱਚ ਸਾਨੂੰ ਰਜ਼ਰੀਆਂ ਵੀ ਬੜੀਆਂ ਹੋਈਆਂ ਜੇ ਆਪਣਾ 1900 ਦੇ ਵਿੱਚ ਵਿਸਾਖੀ ਆਏ ਦਿਨ ਜਲ੍ਹਿਆਂ ਵਾਲੇ ਬਾਗ ਦਾ ਵੀ ਸਾਡੇ ਤੇ ਸਾਡਾ ਉਦੋਂ ਵੀ ਗੋਲਡਨ ਜਨਰਲ ਡੈਮ ਨੇ ਸਾਡੇ ਦੇਸ਼ ਦੀ ਹੋਰ ਵੀ ਕਈ ਸਿੱਖ ਇਤਿਹਾਸ ਦੇ ਵਿੱਚ ਵਿਸਾਖੀ ਦੇ ਸਾਡੇ ਹੋਈਆਂ ਤਾਂ ਅਸੀਂ ਉਹ ਤੋਂ ਸਾਰਿਆਂ ਜਿਹੜਾ ਸੀ ਤੁਹਾਨੂੰ ਯਾਦ ਕਰਦੇ ਅਤੇ ਵਿਸਾਖੀ ਦਾ ਸਾਰੇ ਚੀਜ਼ਾਂ ਜੀ ਧੰਨਵਾਦ ਜੀ ਜਿਮ ਸਾਹਿਬ ਸਾਡੇ ਨਾਲ ਨੇ ਸਾਡੇ ਮੇਨ ਸਪੋਂਸਰ ਸਰਦਾਰ ਜੀਤ ਪਾਲ ਸਿੰਘ ਜੀ ਸਪੋਂਸਰ ਮਕੈਲਨ ਕਾਲਜ ਤੋਂ ਗੁਰੂਗ੍ਰੰਥ ਕਾਲਜ ਤੋਂ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡੇ ਵਿੱਚ ਸਰ ਜੀ ਅੱਗੇ ਵੀ ਮੈਂ ਦੇਖਿਆ ਕਿ ਕਿਵੇਂ ਕਮਿਊਨਿਟੀ ਦੇ ਨਾਲ ਹਮੇਸ਼ਾ ਖੜੇ ਰਹਿੰਦੇ ਕੋਈ ਸੁਨੇਹਾ ਵਿਸਾਖੀ ਅਤੇ ਕਮਿਊਨਿਟੀ ਨੇ ਗੱਲ ਸੱਭਿਆਚਾਰ ਦੀ ਕੀਤੀ ਕਿ ਆਪਣਾ ਜਿਹੜਾ ਕਲਚਰ ਹੈ ਉਹਨੂੰ ਪ੍ਰਮੋਟ ਕਰਨਾ ਚਾਹੀਦਾ ਅਤੇ ਸਭ ਤੋਂ ਵੱਡੀ ਗੱਲ ਕਿਸੇ ਵੀ ਕੰਮ ਦੇ ਵਿੱਚ ਜੇ ਕੋਈ ਵੀ ਫੰਕਸ਼ਨ ਕਰ ਲਓ ਛੋਟਾ ਹੋਏ ਵੱਡਾ ਹੋਏ ਘਰ ਦੇ ਵਿੱਚ ਵੀ ਜਦੋਂ ਤੱਕ ਜਿਹੜਾ ਅਕਾਊਂਟਸ ਮੈਨੇਜ ਨਹੀਂ ਹੁੰਦੇ ਅਤੇ ਕੋਈ ਵੀ ਕੰਮ ਸਫਲ ਨਹੀਂ ਹੁੰਦਾ ਅਤੇ ਸਾਡੇ ਨਾਲ ਗੁਰਦੀਪ ਸਿੰਘ ਨਿੱਜਰ ਜੀ ਜੋ ਕਿ ਸਨ 86 ਤੋਂ ਆਸਟ੍ਰੇਲੀਆ ਦੇ ਵਿੱਚ ਨੇ 92 ਤੋਂ ਫਾਊਂਡਰ ਮੈਂਬਰ ਵੀ ਨੇ ਪੰਜਾਬੀ ਕਲਚਰ ਐਸੋਸੀਏਸ਼ਨ ਦੇ ਤੋ ਜੋ ਕਿ ਇੱਕ ਥੰਮ ਨੇ ਪੰਜਾਬੀ ਕਲਚਰ ਐਸੋਸੀਏਸ਼ਨ ਦੇ ਔਰ ਕਮਿਊਨਿਟੀ ਦੇ ਕਮਿਊਨਿਟੀ ਉਹਨਾਂ ਦੀ ਐਡੀ ਬੜੀ ਦੇਣ ਹੈ ਚਾਹੇ ਉਹ ਸ਼ੇਰੇ ਪੰਜਾਬ ਕਲੱਬ ਹੋਏ ਅਤੇ ਚਾਹੇ ਗਿੱਧਾ ਭੰਗੜਾ ਕਿਸੇ ਵੀ ਤਰ੍ਹਾਂ ਹੋਏ ਲੇਕਿਨ ਜਿੱਥੇ ਇਹਨਾਂ ਕਿਸੇ ਵੀ ਲੋਕ ਨਾਚ ਦਾ ਨਾਮ ਆਉਂਦਾ ਹੈ ਅਤੇ ਗੁਰਦੀਪ ਸਿੰਘ ਨਿੱਜਰ ਜੀ ਉਸ ਉਹਦੇ ਵਿੱਚ ਸੰਸਥਾ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਖੜੇ ਸਤਿ ਸ਼੍ਰੀ ਅਕਾਲ ਸਰ ਜੀ ਬਾਕੀ ਸਾਡੇ ਨਾਲ ਸਾਡੇ ਮੇਨ ਸਪੀਕਰ ਖੜ੍ਹੇ ਆ ਸਾਡੇ ਫਰੈਂਡ ਵੀ ਆ ਦੋਸਤ ਵੀ ਆ ਰਿਸ਼ਤੇਦਾਰ ਵੀ ਆ ਇਹ ਸਾਡੇ ਪੰਜਾਬੀ ਕਲਚਰ ਐਸੋਸੀਏਸ਼ਨ ਦੇ ਪਿਛਲੇ 5 ਸਾਲਾਂ ਦੇ ਮੇਨ ਸਪੋਂਸਰ ਆ ਅੱਜ ਨੂੰ ਪੰਜਾਂ ਦੇ ਹੀ ਹੋ ਗਿਆ 10 ਨਹੀਂ ਕ੍ਰਿਸਮਸ ਬਾਕੀ ਅੱਜ ਕਾਲਜ ਦੇ 6 ਸਾਲ ਹੋ ਗਏ ਸਰ ਜੀ ਲੈ ਕੇ ਪਹੁੰਚੇ ਆ ਤੇ ਮੈਂ ਅੱਜ ਕੋਲ 8 ਸਾਲ ਦੇ ਤਿੰਨ ਕਿਨ ਕੰਮ ਕਰਦੇ ਹੋ ਬਾਕੀ ਭੰਗੜੇ ਦੀਆਂ ਟੀਮਾਂ 8 ਟੀਮਾਂ ਪਹੁੰਚੀਆਂ ਨੇ ਆੜੀ ਸੋਹਣੀ ਬੇਟ ਵੱਜ ਕੇ ਮਾਰਦਾ ਦਮਾਮੇ ਦਾ ਤੇ ਮੀਂਹ ਇਹੀ ਗੱਲ ਹੈ ਜੀ ਥੈਂਕ ਯੂ ਤੁਹਾਡੀ ਸਾਰੀ ਟੀਮ ਔਰ ਚਲੋ ਭਾਜੀ ਪੰਜਾਬੀ ਕਲਚਰ ਐਸੋਸੀਏਸ਼ਨ ਦੀ ਏਸ਼ੀਆ ਦੇ ਨਾਲ ਜੁੜੇ ਰਹੋ ਟੀਮ ਏਸ਼ੀਆ ਦੇ ਨਾਲ ਅੱਗੇ ਵੀ ਆਪਾਂ ਹੋਰ ਤੁਹਾਨੂੰ ਦਿਖਾਉਣੇ ਮੇਲੇ ਦੀ ਜਿਹੜੀ ਸੈਰ ਕਰਵਾਉਣੇ ਆ ਮੈਂ ਬੇਨਤੀ ਕਰੂੰਗਾ ਦੀਪ ਸੱਜਾ ਵਾਲੀ ਜੋ ਕਿ ਕੈਮਰਾਮੈਨ ਨੇ ਉਹਨਾਂ ਨੂੰ ਜ਼ਰਾ ਮੇਲੇ ਦੀਆਂ ਰੌਣਕਾਂ ਸਾਡੇ ਦਰਸ਼ਕਾਂ ਦੇ ਨਾਲ ਦਿਖਾਓ ਕਿਵੇਂ ਚਹਿਲ ਪਹਿਲ ਜਿੱਥੇ ਪੰਜਾਬੀਅਤ ਦੀ ਗੱਲ ਆਉਂਦੀ ਹੈ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਡੀਆਂ ਸੁਹਾਣੀਆਂ ਪੰਜਾਬਣ ਮੁਟਿਆਰਾਂ ਅਤੇ ਗੱਭਰੂ ਆਪਣੇ ਕਲਚਰ ਦੇ ਵਿੱਚ ਸਟੋਲ ਲੱਗੇ ਨੇ ਇੱਕ ਸਟੋਲ ਜਿੱਥੇ ਇੱਕ ਸਟੋਲ ਜਿੱਥੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਫਿਨਿਸ਼ ਕਰੀਏ ਪਰ ਦੁਬਾਰਾ